लाला लाजपत राय जी का जन्म 28 जनवरी 1865 ईस्वी को पिंड ढुड्डी के जिला मोगा विखे होया। अज उन्होंने जन्म दिहाड़े के मौके डॉक्टर हरजोत कमल MLA मोगा, दर्शन बराड़ MLA बागा पुराना और काका लोहगढ़ MLA धर्मकोट और विशेष तौर पर DC मोगा तो लाला लाजपत राय जी ने उन्होंने जन्म स्थान ढुड्डी के विखे श्रद्धा के फुल भेट करने लिए पुजे। यह प्रोग्राम पूरी कमेटी और NRI वीर के सहयोग में करवाया गया, जिसका साड़ी टीम ने दौरा किया। पेश है पंजाब प्रेस टीम वालों एक रिपोर्ट। खड़े हैं लाला लाजपत राय जी दे उस स्थान के उपर जिथे कि पुराना घर से बारे साढ़े नंबरदार साहब दसो सब। इतने लाला जी का जन्म होया सी जी, तो जिते स्टैचू लगा जी, तो पहला उस जगह पर बैंक होंगी सी पिंड का, बहुत ही छोटी जगह सी। तो हौली हौली जितने इतने प्रधानमंत्री आए, राष्ट्रपति आए पुराने, तो उन्होंने इतने इंप्रूवमेंट की, दरख्त भी उन्होंने लाए। तो किवें तुहानू सारा जिहड़ा ਢੁੱਡੀ ਦਾ ਪਿੰਡ ਹੈ ਉਹ ਸਾਰੇ ਇਸ ਗੱਲ 'ਚ ਗਰਵ ਮਹਿਸੂਸ ਕਰਦਾ ਵੀ ਅਸੀਂ ਲਾਲਾ ਲਾਜਪਤ ਰਾਏ ਜੀ ਦੇ ਜਨਮ ਸਥਾਨ ਨੂੰ ਬਿਲੋਂਗ ਕਰਦੇ ਹਾਂ। ਹਾਂਜੀ, ਜੇ ਕਿਤੇ ਵੀ ਅਸੀਂ ਬਾਹਰ ਜਾਂਦੇ ਹਾਂ, ਮਤਲਬ ਜਿਵੇਂ ਮੈਂ ਸਰਵਿਸ ਕੀਤੀ ਫੌਜ ਦੇ ਵਿੱਚ, ਉੱਥੇ ਵੀ ਜਾ ਕੇ ਕਹਿੰਦੇ ਸੀ ਵੀ ਲਾਲਾ ਲਾਜਪਤ ਰਾਏ ਦੇ ਪਿੰਡ ਦੇ ਹੈ। ਜਿਵੇਂ ਦਸਵੰਤ ਸਿੰਘ ਕਮਲ ਹੈ ਨਾਵਲ ਲਿਖਦੇ ਆ ਜੀ, ਉਹਨਾਂ ਦੇ ਨਾਲ ਸਾਡੇ ਪਿੰਡ ਦਾ ਬੜਾ ਗਰਵ ਸਾਨੂੰ ਮਹਿਸੂਸ ਹੁੰਦਾ ਜੀ, ਜਦੋਂ ਕਿਸੇ ਨੂੰ ਵੀ ਅਸੀਂ ਦੱਸਦੇ ਹਾਂ ਇਸ ਤਰ੍ਹਾਂ ਦਾ ਪਿੰਡ। ਔਰ ਇਸ ਪਿੰਡ ਦੇ ਜਿਹੜੇ ਦੂਰਦਰਸ਼ਨ ਦੇ ਅਨਾਊਂਸਰ ਸੀਗੇ ਉਹਨਾਂ ਦੇ ਬਾਰੇ ਸਾਨੂੰ ਦੱਸੋ, ਜਿਹੜੇ ਨਿਊਜ਼ ਰੀਡਰ ਸੀਗੇ। ਹਾਂਜੀ, ਉਹ ਬਹੁਤ ਹੀ ਸਾਡੇ ਪਿੰਡ ਦੇ ਇੱਕ ਪ੍ਰੋਫੈਸਰ ਸਾਹਿਬ ਵਧੀਆ ਬੰਦੇ ਸੀਗੇ, ਉਹਨਾਂ ਦੇ ਘਰ ਉਹ ਜਿੱਥੇ ਸਟੇਜ ਬਣੀ ਹੈ ਉੱਥੇ ਬਣਿਆ ਸੀ।
आज पंजाब सरकार की तरफों सारे ऑफिसर एमएलए साहिबान महान शहीद लाला लाजपत राय जी असी श्रद्धा के फूल भेट करने वास्ते इतने आए हैं। साड़ी सरकार शहीदा वास्ते पहल के आधार पर काम करती है कर रही है। इसी करके इसी दी लड़ी दे विच आज सरकार ने सानू इत्थे भेजा सी इत्थे जो है अपने सरदार फूल भेट किए ने ते हुण पिंड दे जिवें सारा डिस्कस किया सारा तुसी देख रहे हो कि लाला जी ने किस तरह अपनी शहीदी दित्ती ते देश नू आजाद कराउण विच अपना बहुत बड़ा योगदान पाया है। असी सरकार की तरफ से जिहड़ा वो योगदान है उन्हूं असी चाहते कि भी हरेक जिहड़े नौजवान है स्टूडेंट्स है बच्चे हैं जिन्हां नूं कई बार इन्हां गल्लां दा पता नहीं होंदा तो तुहाडे राही प्रेस राही पंजाब सरकार वल्लों असी चाहते कि ये जो महान शहीदां दा जो सानूं देण है उन्हां दी शहीदी है उहदे बारे बच्चे बच्चे नूं अपने पंजाब च पता लगे ताकि लोगों के मन विच देश भगती की भावना जागृत होनी चाहिए। पिछली बारी इनू 1 करोड़ रुपये की ग्रांट दी सी पिंड नू 2002 तो 2007 के दौरान ते हुण भी ऐतकी अजे स्टेडियम का काम रहिंदा सी इस करके कमेटी ने उन्हां नू बुलाया नहीं ते कमेटी वाले कहिंदे ने कि अगले फंक्शन ते असीं सीएम साहब नू बुलाउणा सानू उम्मीद है कि अगली बार नू फिर उह पिंड नू गफ्फा दे के जाणगे। जिथे पिंड दे विकास की गल आ अगे पहला भी पैसे आते रहे हूँ भी आएंगे जे कि लगता कि कोई पिछोकड़ पिछे रह गया तो उन्हें पंजाब सरकार जरूर मोरले दर से लैके आऊगी। तो सर आज लगता नहीं था कि आपको कोई पंजाब सरकार या सेंटर का मंत्री यहाँ पे आना चाहिए था? पंजाब सरकार दे कमिश्नर साहब ने डिप्टी कमिश्नर ने 3 MLA खड़े ने कोई लगता नहीं था कि इतनी बड़ी शख्सियत है किसी मंत्री को किसी बड़े लीडर को 3 MLA आ जाए कमिश्नर साहब आ जाए2018-19 ਉਹ ਤੋਂ ਪਹਿਲਾਂ ਮੈਂ ਸਾਰੀ ਸੜਕਾਂ ਵਧੀਆ ਸੜਕਾਂ ਬਣਾ ਦਾਂਗੇ ਅਸੀਂ ਅਤੇ ਸਟੇਡੀਅਮ ਪੂਰਾ ਕੰਮ ਕਰ ਦਾਂਗੇ। ਅਗਲੀ ਵਾਰ ਅਸੀਂ ਅਗਲੇ 28 ਜਨਵਰੀ ਨੂੰ ਮੁੱਖ ਮੰਤਰੀ ਕੈਪਟਨ ਨੂੰ ਲੈ ਕੇ ਆਵਾਂਗੇ ਤਾਂ ਕਿ ਇੱਥੇ ਪੂਰਾ ਇਕੱਠ ਕਰਾਂਗੇ ਪੂਰੇ ਹੋਰ ਜੋ ਮਾੜੀ ਮੋਟੀ ਰੂਰੇ ਕੰਮ ਰਹਿੰਦੇ ਇੱਥੇ ਟੁੱਟੀ ਕਹਿੰਦੇ ਹੁਣ ਵਾਲੇ ਉਹ ਕਰਾ ਕੇ। ਇੱਕ ਮਿੰਟ ਦੱਸੋ ਜੀ ਆਪਣੇ ਐਸਟ੍ਰੋਟਰਫ ਦਾ ਕੰਮ ਰੁਕਿਆ ਰਿਹਾ ਜੀ ਹੁਣ ਸ਼ੁਰੂ ਹੋਇਆ ਵੀ ਕਦੋਂ ਤੱਕ ਐਸਟ੍ਰੋਟਰਫ ਆਪਣੇ ਮੋਗੇ ਜ਼ਿਲ੍ਹੇ 'ਚ ਇੱਕੋ ਐਸਟ੍ਰੋਟਰਫ ਟੁੱਡੀ ਕੇ ਬਣ 'ਚ ਲੱਗ ਰਹੀ ਹੈ? ਠੀਕ ਹੈ ਜੀ ਤੁਹਾਡੇ ਜੋ ਤੁਸੀਂ ਕਿਹਾ ਉਹਦੇ ਮੁਤਾਬਕ ਚੱਲ ਰਿਹਾ ਔਰ ਜਲਦੀ ਕੰਪਲੀਟ ਹੋ ਜੂਗਾ।
ਅਸੀਂ ਲਾਲਾ ਲਾਜਪਤ ਬੁਰੀ ਕਮੇਟੀ ਜਨਮ ਸਥਾਨ ਢੁੱਡੀਕੇ ਵਿਖੇ ਖੜ੍ਹੇ ਹਾਂ ਅਤੇ ਅਸੀਂ 63 ਸਾਲ ਤੋਂ ਲਾਲਾ ਜੀ ਦਾ ਜਨਮਦਿਨ ਮਨਾਉਂਦੇ ਆ ਰਹੇ ਹਾਂ। ਇਹ ਬਹੁਤ ਖੁਸ਼ੀਆਂ ਦੇ ਖੁਸ਼ੀਆਂ ਭਰਿਆ ਦਿਹਾੜਾ ਹੈ ਜਿਹੜਾ ਕਿ ਲਾਲਾ ਜੀ ਦਾ ਇੱਥੇ ਜਨਮ ਹੋਇਆ ਅਤੇ ਢੁੱਡੀਕਿਆਂ ਦੀ ਤਰੱਕੀ ਦਾ ਇੱਕ ਰਾਹ ਖੁੱਲ੍ਹਿਆ। ਅਤੇ ਅੱਜ ਦੇ ਦਿਨ ਸਾਡੇ ਕੋਲ ਡਾਕਟਰ ਹਰਜੋਤ ਕੰਵਲ MLA ਮੋਗਾ, ਦਰਸ਼ਨ ਬਰਾੜ ਬਾਘਾਪੁਰਾਣਾ ਅਤੇ ਕਾਕਾ ਲੋਹਗੜ ਧਰਮਕੋਟ ਅਤੇ ਕਮਿਸ਼ਨਰ ਸਾਹਿਬ ਫਿਰੋਜ਼ਪੁਰ ਅਤੇ DC ਸਾਹਿਬ ਮੋਗਾ ਇੱਥੇ ਆਏ ਅਤੇ ਜਿਨ੍ਹਾਂ ਨੇ ਸਭ ਦਾ ਫੁੱਲ ਅਰਪਣ ਕੀਤੇ। ਅਗਰਵਾਲ ਸਾਹਿਬ ਦੇ ਪ੍ਰਧਾਨ ਡਾਕਟਰ ਅਜੇ ਕਾਂਸਲ ਮੋਗਾ ਜੀ ਮੋਗੇ ਤੋਂ ਇੱਥੇ ਪਹੁੰਚੇ ਅਤੇ ਇਸ ਦਿਨ 'ਤੇ ਅਸੀਂ 25, 26, 27, 28 ਜਨਵਰੀ ਦਾ 4 ਦਿਨ ਦਾ ਮੇਲਾ ਮਨਾਉਂਦੇ ਹਾਂ ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਕਰਵਾਏ ਜਾਂਦੇ ਆ ਜਿਹਦੇ ਵਿੱਚ ਹਾਕੀ ਦਾ ਟੂਰਨਾਮੈਂਟ, ਕੁੱਤਿਆਂ ਦੀ ਦੌੜ, ਗੱਡੀਆਂ ਦੀ ਦੌੜ ਅਤੇ ਘੋੜਿਆਂ ਦੀ ਦੌੜ ਅਤੇ ਕਬੱਡੀ ਅਤੇ ਟੂਰਨਾਮੈਂਟ ਕਰਵਾਏ ਜਾਂਦੇ ਆ ਅਤੇ ਇਹਦੇ ਵਿੱਚ ਤਕਰੀਬਨ 1.5 ਲੱਖ ਬੰਦੇ ਦਾ ਇਕੱਠ ਹੁੰਦਾ ਜਿਹੜਾ ਕਿ ਸਾਰੇ ਇਲਾਕੇ ਦਾ ਇਲਾਕੇ ਤੋਂ ਹਮ ਹਮ ਆ ਕੇ ਬੰਦੇ ਪਹੁੰਚਦੇ ਆ ਅਤੇ ਬਹੁਤ ਖੁਸ਼ੀ ਕਰਕੇ ਸਾਰੇ ਰਲ ਮਿਲ ਕੇ ਸਾਰਾ ਪਿੰਡ ਇਕੱਠਾ ਹੋ ਕੇ ਇਸ ਦਿਨ ਨੂੰ ਮਨਾਉਂਦੇ ਆ। ਲਾਲਾ ਲਾਜਪਤ ਰਾਏ ਜੀ ਦਾ ਜਨਮ 28 ਜਨਵਰੀ 1865 ਨੂੰ ਪਿੰਡ ਢੁੱਡੀਕੇ ਜ਼ਿਲ੍ਹਾ ਮੋਗਾ ਵਿਖੇ ਹੋਇਆ। ਉਹਨਾਂ ਦਾ ਇਹ ਢੁੱਡੀਕੇ ਪਿੰਡ ਜਿਹੜਾ ਨਾਨਕਾ ਪਿੰਡ ਸੀਗਾ ਅਤੇ ਇੱਥੇ ਉਹਨਾਂ ਦਾ ਜਿਹੜਾ ਜਿੱਥੇ ਜਨਮ ਸਥਾਨ 'ਤੇ ਖੜ੍ਹੇ ਆ ਸੀ ਇੱਥੇ ਪਹਿਲਾਂ ਕੱਚਾ ਘਰ ਹੁੰਦਾ ਸੀ, ਇਸ ਸਥਾਨ 'ਤੇ ਉਹਨਾਂ ਦਾ ਲਾਲਾ ਲਾਜਪਤ ਰਾਏ ਜੀ ਦਾ ਜਨਮ ਹੋਇਆ ਅਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਆਪਦਾ ਪਿੰਡ ਸੀਗਾ ਰਹਿਸ਼ ਸੀਗੀ ਜਗਰਾਉਂ ਸੀਗੀ। ਉਹਨਾਂ ਦੇ ਪਿਤਾ ਜੀ ਟੀਚਰ ਸਨ ਅਤੇ ਲਾਲਾ ਲਾਜਪਤ ਰਾਏ ਜੀ ਮੁੱਢਲੀ ਸਿੱਖਿਆ ਪ੍ਰਾਪਤ ਕਰਕੇ 10ਵੀਂ ਕਰਕੇ ਬਾਅਦ 'ਚ ਉਹਨਾਂ ਨੇ ਵਕਾਲਤ ਪਾਸ ਕੀਤੀ। ਲਾਹੌਰ ਦੇ ਵਿੱਚ ਉਹਨਾਂ ਨੇ ਆਪਣੀ ਲੋਕ ਸੇਵਕ ਮੰਡਲ 1921 ਵਿੱਚ ਉਹਦੀ ਸਥਾਪਨਾ ਕੀਤੀ ਅਤੇ ਉਹ ਜਿਹੜੀ ਸੁਸਾਇਟੀ ਅੱਜ ਕੱਲ੍ਹ ਦਿੱਲੀ ਵਿਖੇ ਚੱਲ ਰਹੀ ਆ ਅਤੇ ਉਹਦੇ ਅੰਡਰ ਵੱਖ ਵੱਖ ਥਾਵਾਂ 'ਤੇ ਜਿਵੇਂ ਲਾਲਾ ਲਾਜਪਤ ਰਾਏ ਜੀ ਸੰਸਥਾਨ ਆ ਇਹ ਵੀ ਲੋਕ ਸੇਵਕ ਮੰਡਲ ਦਿੱਲੀ ਦੇ ਅਧੀਨ ਕੰਮ ਕਰ ਰਿਹਾ ਅਤੇ ਹਰੇਕ ਸਾਲ ਲਾਲਾ ਲਾਜਪਤ ਰਾਏ ਦਾ ਜਨਮ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ।